ਇੱਕ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਹਰ ਵਰਗ ਲਈ ਸੱਚੀ ਹਮਦਰਦੀ ਰੱਖਣ ਵਾਲੇ ਅਤੇ ਹਰ ਵੇਲੇ ਪਰਮਾਤਮਾ ਦੀ ਰਜਾ ਵਿਚ ਰਹਿਣ ਵਾਲੇ ਇਨਸਾਨ ਸਰਦਾਰ ਕਰਮ ਸਿੰਘ ਜੀ, ਆਪ ਹਮੇਸ਼ਾ ਹੀ ਸੱਚ ਦੇ ਰਸਤੇ ਤੇ ਚੱਲੇ ਅਤੇ ਸਭਨਾ ਨਾਲ ਹੱਸ ਕੇ ਬੋਲਣਾ ਆਪ ਜੀ ਦਾ ਸੁਭਾਅ ਸੀ। ਆਪ ਹਰ ਕਿਸੇ ਦੇ ਦੁੱਖ ਦਰਦ ਵਿਚ ਸਹਾਈ ਹੁੰਦੇ ਸਨ। ਆਪ ਜੀ ਬਹੁਤ ਹੀ ਚੰਗੇ ਸੰਸਕਾਰਾਂ ਦੇ ਧਾਰਨੀ ਇਨਸਾਨ ਸਨ ਅਤੇ ਆਪ ਜੀ ਦੇ ਚੰਗੇ ਸੰਸਕਾਰਾਂ ਦੀ ਝਲਕ ਆਪ ਜੀ ਦੇ ਸਮੁੱਚੇ ਪਰਿਵਾਰ ਵਿਚੋਂ ਦੇਖੀ ਜਾ ਸਕਦੀ ਹੈ। ਆਪ ਜੀ ਦਾ ਸਮੁੱਚਾ ਪਰਿਵਾਰ ਮਿੱਠ ਬੋਲੜਾ ਹੈ ਅਤੇ ਪਰਮਾਤਮਾ ਦੇ ਪਾਣੀ ਵਿਚ ਰਹਿਣ ਵਾਲਾ ਪਰਿਵਾਰ ਹੈ। ਸਰਦਾਰ ਕਰਮ ਸਿੰਘ ਹੁਣਾਂ ਦੀ ਯਾਦ ਵਿਚ ਇੱਕ ਧਾਰਮਿਕ ਸਮਾਗਮ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਉਹਨਾਂ ਦੇ ਗ੍ਰਹਿ ਪਿੰਡ ਸਾਂਦਰਾ ਹੁਸ਼ਿਆਰਪੁਰ ਵਿਖੇ ਕਰਵਾਇਆ ਗਿਆ, ਜਿਸ ਵਿਚ ਰਾਗੀ ਸਿੰਘਾਂ ਵੱਲੋਂ ਕੀਰਤਨ ਦੀ ਹਾਜ਼ਰੀ ਲਗਵਾਈ ਅਤੇ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੋੜਿਆ। सुरत माहे जो नृत्य करते कथा वार्ता कहते, सुरत माहे जो नृत्य करते कथा वार्ता माहे जो नृत्य करते कथा वार्ता कहते, कहाँ गए बाबा बोलते ते कहाँ गए, कहाँ गए ते कहाँ गए, देही के संग रहते कहाँ गए, कहाँ गए, कहाँ गए, कहाँ गए बाबा बोलते ते कहाँ गए, कहाँ गए गगन नगर एक बूंद ना भर के नाद कहाँ जो समाना, गगन नगर एक बूंद ना भर के नाद कहाँ जो समाना, पार ब्रह्म परमेश्वर माधो परमहंस ले सिधाना, पार ब्रह्म
सिवा बोलते ते कहां गए। बजावनहारो कहाँ गए हो, जिन्हे मंदर की ना। बजावनहारो कहाँ गए हो, जिन्हे मंदर साखी। शब्द सुत नहीं उपजे, खिंच तेज सब लीना। साखी शब्द सुत नहीं उपजे, खिंच तेज सब लीना। उपरंत परमात्मा जी दे चरणा विच अरदास बेनती करके पवित्र दरगाही बाणी तो हुक्मनामा भी सरवण कीता गया। ਗੁਣ ਗਾਵਤ ਤੁਰ ਸੁਖ ਠਾਕੁਰ ਬ੍ਰਹਮ ਪਾਰੇ, ਜੋ ਜਨ ਪਾਰ ਪਰਮ ਆਪਣੇ ਕੀਨੇ, ਇਨਕਾ ਬਾਹਰ ਕਛੁ ਨਾਮ ਵਿਚਾਰੇ। ਨਾਮ ਰਤਨ ਸੁਣ ਜਪ ਜਪ ਹਰ ਨਾਨਕ ਜੋ ਜਨ ਪਾਰਮ ਆਪਣੇ ਕੀਨੇ, ਤਿਨ ਕਛੁ ਨਾ ਵਿਚਾਰੇ। ਨਾਮ ਰਤਨ ਸੁਣ ਜਪ ਜਪ ਜੀਵਾ ਹਰ ਨਾਨਕ ਮੰਦ ਮਿਲਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦਾਦਾ ਜੀ ਸਰਦਾਰ ਘਨ ਸਿੰਘ ਜੀ, ਜਿਹੜੇ ਕਿ ਬਹੁਤ ਹੀ ਵਧੀਆ ਜਿੰਦਗੀ ਹੈ, ਇਹਨਾਂ ਦੀ ਉਮਰ ਤਕਰੀਬਨ 115-16 ਸਾਲ ਦੀ ਸੀ। ਬਹੁਤ ਵਧੀਆ ਤੁਰਦੇ ਫਿਰਦੇ ਇਸ ਇਮਾਨ ਤੋਂ ਗਏ ਆ, ਅਤੇ ਬਹੁਤ ਵਧੀਆ ਇਨਸਾਨ ਸੀਗੇ ਉਹ, ਹਰੇਕ ਨਾਲ ਮਿਲਣਸਾਰ ਸੀ। ਅਤੇ ਉਹਨਾਂ ਦੇ ਨਾਲ ਕਦੀ ਵੀ ਭੇਦ ਭਾਵ ਨਹੀਂ ਸੀਗਾ ਕਿਸੇ ਦੇ ਨਾਲ ਵੀ ਉਹ। ਅਤੇ ਮੇਰੇ ਦਾਦਾ ਜੀ ਬਹੁਤ ਵਧੀਆ ਇਨਸਾਨ ਸੀਗੇ। ਬਾਕੀ ਉਹਨਾਂ ਨੇ ਜੋ 31 ਤਰੀਕ ਨੂੰ ਇਸ ਦੁਨੀਆ ਤੋਂ ਸਾਨੂੰ ਅਲਵਿਦਾ ਕਹਿ ਗਏ ਸੀਗੇ, ਉਹਨਾਂ ਦੀ ਆਤਮ ਸ਼ਾਂਤੀ ਲਈ ਜੋ ਅਖੰਡ ਪਾਠ ਸਾਹਿਬ ਅਤੇ ਭੋਗ ਆ ਅੱਜ ਸਾਡੇ ਗ੍ਰਹਿ ਪਿੰਡ ਸਾਂਝ ਰੱਖ ਕੇ ਪਏ ਆ, ਅਤੇ ਬਹੁਤ ਸਾਰੇ ਜੋ ਵੀ ਸੱਜਣ ਮਿੱਤਰ ਸੀਗੇ ਉਹਨਾਂ ਦੇ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।